अपनी मिट्टी अपने लोग तुसी देख रहे हो रंग पंजाबी दोस्तों नमस्कार सत श्री अकाल आदाब मैं हाँ तुहाडे नाल जोबन संधू तुहाडा स्वागत है जी साडे खास प्रोग्राम जिसका नाम हैगा स्टार पंजाबी स्टार पंजाबी प्रोग्राम दे विच असीं उन्हां लोकां नूं तुहाडे नाल मुखातब कराउने आ जां उन्हां कलाकारां दी गल कीती जांदी है जिन्हां ने पंजाबी संगीत जगत दे विच अपना नाम खट्टिया हुंदा नाम कमाया हुंदा है सो अज जिहड़े आर्टिस्ट नूं असीं तुहाडे नाल मिलवाउण जा रहे हां उन्हां ने पंजाबी संगीत दे नाल नाल बॉलीवुड दे विच वी पंजाबी संगीत दा सिक्का जमाया होया है भी जेकर जे कोई हिंदी फिल्म आउंदी है जेकर हिंदी फिल्म वो हिट हो जाती है तो उहदे विच जिहड़ा पंजाबी ट्रैक हुंदा है तो ऑलमोस्ट वो जिहड़ा ट्रैक हुंदा है वो उन्हां दी आवाज़ 'च ही गाया हुंदा सो मेरी मुराद है साडे नाल अज्ज जी बॉलीवुड फिल्मों दे विच पंजाबी गीत गाउण वाले आर्टिस्ट ते पंजाबी संगीत दे विच ही पंजाबी गीत गाउण वाले आर्टिस्ट लाभ जंजुआ जी बहुत बहुत स्वागत तुहाडा स्टार पंजाबी प्रोग्राम विच मेहरबानी जी थैंक यू संधू साहब और मेरे वल्लों भी सारे स्टार पंजाबी प्रोग्राम देखने वाले दर्शकों नूं सत श्री अकाल नमस्कार आदाब सलाम प्रणाम अच्छा लंडन ठुमकदा ओवर ठुमका ही रहा सारा नूं लंडन पूरा ठुमक रहा है बहुत सुपर डुपर हिट जा रहा है जी पूरा लंडन ठुमकदा लाभ जंजू जी तुसीं बहुत पंजाबी गीत गाए ने जी बॉलीवुड च भी गाए ने पंजाबी म्यूजिक इंडस्ट्री च भी गाए ने ते बैकग्राउंड थोड़ी खन्ने दी है मैं चाहुंदा वी तुसीं अपने दर्शकों नाल इह गल जिहड़ी है सांझी करो जरूर खन्ने दे नेड़े साडा पिंड है जी पिंड माजरा मन्ना सिंह वाला जी जी जिथे असीं जट कास्ट है जिमीदार है असी जी और खेतीबाड़ी का साडा वधिया चंगा काम है क्योंकि मैं बचपन तो ही शौक सी गाउण दा जी पर मेरे फादर साहब कहिंदे सी भी नहीं गाउणा मैं कहिंदा सी मैं गाउणा मेरे दादा जी दादा बखतौर सिंह जी कीर्तन करदे सी बहुत अच्छा उन्हां कोलों मैनूं मुढ़ली सिख्या मिली मैं उन्हां कोलों सिख्या प्रेरित होकर अगे अगे मैं लग्या रहा स्कूल दे विच अगे कॉलेज दे विच कॉलेजां विचों भी मैं बहुत इनाम प्राइज जीते कॉलेज दा दौर सी फिर यूनिवर्सिटी दे विच परफॉर्मेंस करनी ते फिर उह एज ए प्रोफेशनल किद्दां आए इस लाइन दे एज ए प्रोफेशनल इदां सी क्योंकि मेरा शौक जिहड़ा सी टुट नहीं सी रहा जी मैं बी ए करन तों बाद मैं खेतीबाड़ी भी कीती अपने घर दे विच साडी बहुत जमीन है जी ते फादर साहब खुश सीगे चलो खेती कर रहा है जी ते जे नौकरी नहीं करनी तां खेती कर जी जी ते गाउणा छड कि मैनूं अपनी कला वास्ते इस गायकी वास्ते एक बारी घर भी छड्णा पिया अच्छा मैं अपना घर भी छड गया फिर मैं कहा घर छड्या जी पर कला नहीं छड्डनी सो फिर मेरे को एक साइकिल हुंदा सीगा एक मेरी माँ ने मैनूं बिस्तरा दिता सी ओह मैं बिस्तरा साइकिल दे पिछे ट्यूब पा के बन के इदां ओए होए जिदां भाजी ने भी गाना गाया है एक साइकिल ते गुरदास भाजी ने हां जी हां जी ते उदां ही मैं अपना साइकिल लैके अच्छा खन्ने नूं भजाया अच्छा 8 किलोमीटर खन्ना है साडे पिंड तों जी उत्थे आ के मैं जिहड़े सिंगर सीगे कुछ साडे उत्थे आर्टिस्ट जिदां एक मनजीत राही करके कलाकार ने उहनां कोल मैं एक महीना रहा उदों बाद मैं अपना एक असीं दफ्तर बनाया उत्थे दो तीन महीने रहा मैं जी जी और लगन ना हटी जी उस तो बाद फिर मैंने एक बंदा लुधियाने लै गया फिर तुसी लुधियाने आए जी अच्छा बट सीखण दी जिहड़ी परंपरा है वह फिर किवें शुरू हुई सारी वह सीखण दा दौर इदां जी जदों मैं खन्ने तो लुधियाने चलिया गया जी उत्थे मैं अमर सिंह शेरपुरी सीगे कि उन्हां कोल मैं एज ए बुकिंग क्लर्क जी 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 उन्हां दा मैं नौकरी कर ली जी मैं कहा चलो रोटी पानी चलदा रहूगा हाँ जी हाँ जी ते फिर मैं साइड ते कलाकारां दे नाल प्रोग्राम करन लई जांदा रहा जिदा एक कलाकार साइड ते लै जांदे सी कुलदीप मानक जी सुरिंदर शिंदा जी दे गाए गाने मैं गाउणे जी तां उन्होंने 100-200 रुपया मैनूं शाम नूं दे देना अच्छा ते आप ओह मेन कलाकार हुंदे सीगे जिदा तुरला जां बन के गाउणा उन्होंने जी ते काफी कलाकारां नाल इदां मैं टाइम पास कीता जी उस दौरान फिर साडे गुरू जी श्री जसवंत भमरा जी म्यूजिक डायरेक्टर जी बहुत महान विद्वान म्यूजिक डायरेक्टर होए ने जी जी ते उन्हां कोल घंटा घर उन्होंने नैशनल कॉलेज खोलिया हुआ सी जी किसी बंदे ने मैनूं उन्हां नाल मिलाता जी ते फिर मैनूं दे चरणी जा लग्गिया उन्हां कोल मैं सीखण लग गया बकायदा मैं 3 साल उन्हां कोलों उत्थे सीखिया मेहनत की बहुत ज़्यादा अच्छा उस दौरान श्री अपने गुरदास मान जी ये भी उत्थे मतलब कि साढ़े गुरु जी ने ही सब तो पहली रिकॉर्डिंग ਭਾਜੀ ਦੀ ਕੀਤੀ ਸੀ ਮਾਮਲਾ ਗੜਬੜ ਹੈ ਅੱਛਾ ਇਹਨਾਂ ਦਾ ਮਿਊਜ਼ਿਕ ਐਚ ਐਮ ਬੀ ਦੇ ਵਿੱਚ ਤੁਸੀਂ ਕਦੇ ਦੇਖਿਓ ਵੱਡਾ ਰਿਕਾਰਡ ਸੀ ਉਹ 'ਤੇ ਲਿਖਿਆ ਹੋਊਗਾ ਮਿਊਜ਼ਿਕ ਜੇ ਐਸ ਭਮਰਾ ਅੱਛਾ ਉਹ ਸਾਡੇ ਗੁਰੂ ਜੀ ਸੀਗੇ ਜਿਹਨਾਂ ਕੋਲੋਂ ਮੈਂ ਸਿੱਖਿਆ ਜੀ ਸੋ ਉਸ ਤੋਂ ਬਾਅਦ ਫਿਰ ਅੱਗੇ ਜਿਹੜਾ ਸ਼ੌਕ ਸੀ ਲਗਨ ਵੱਧਦਾ ਗਿਆ ਕੰਪਨੀਆਂ ਰਿਕਾਰਡਿੰਗ ਜਿੱਦਾਂ ਕਾਫੀ ਕੰਪਨੀਆਂ ਮਸ਼ਹੂਰ ਸੀਗੀਆਂ ਸਾਰੀਆਂ ਕੰਪਨੀਆਂ ਰਿਕਾਰਡਿੰਗ ਕਰਦੀਆਂ ਸੀ ਕਲਾਕਾਰ ਦੀਆਂ ਕਿਸੇ ਕੰਪਨੀ ਕੋਲ ਜਾਣਾ ਤਾਂ ਉਹਨਾਂ ਨੇ ਕਹਿਣਾ ਜੀ ਤੁਸੀਂ ਤਾਂ ਨਵੇਂ ਹੋ ਹਲੇ ਜੀ ਕਰਨੈਲ ਸਿਵੀਆ ਸਵਰਨ ਸਿਵੀਆ ਦੋ ਭਰਾ ਦੋਸਤ ਨੇ ਬਹੁਤ ਅੱਛੇ ਗਾਣੇ ਲਿਖਦੇ ਬੜਾ ਅੱਛਾ ਉਹਨਾਂ ਨੇ ਸੱਭਿਆਚਾਰ ਨੂੰ ਯੋਗਦਾਨ ਪਾਇਆ ਜੀ ਉਹਨਾਂ ਨੇ ਮੈਨੂੰ ਕਰਨੈਲ ਸਿਵੀਆ ਨੇ 8 ਗੀਤ ਕੀਤੇ 8 ਕਲਾਕਾਰ ਉਸ ਟਾਈਮ ਦੇ ਮਲਟੀ ਟੇਪ ਜਿਹਨਾਂ 'ਚ ਪਰਮਿੰਦਰ ਸੰਧੂ ਸੀ ਦਿਲਸ਼ਾਦ ਅਖਤਰ ਸੀ ਮੈਂ ਸੀ ਜੀ ਰਣਜੀਤ ਮਣੀ ਸੀ ਅੱਛਾ ਹੋਰ ਸੀਗੇ ਕੁਛ ਕਲਾਕਾਰ ਜੀ ਜੀ ਜੀ
ਉਹਨਾਂ ਸਾਰਿਆਂ ਦਾ ਜਿਹੜਾ ਇੱਕ ਟਾਈਟਲ ਸੌਂਗ ਸੀਗਾ ਕਰਨੈਲ ਸੀ ਬੀ ਦਾ ਲਿਖਿਆ ਉਹਨੇ, ਉਹ ਕਰਿਆ ਮੇਰਾ ਵੀ ਮਰ ਗਈ ਮਸ਼ੂਕ ਤੇਰੀ, ਕੱਲ੍ਹ ਮਰ ਗਈ ਮਸ਼ੂਕ ਤੇਰੀ ਦੇਖ ਕੇ ਬਰਾਤ ਵਾਲੀ ਕਾਰ ਮਿੱਤਰਾ, ਜਦ ਇੱਦਾਂ ਦੇ ਗਾਣੇ ਚੱਲਦੇ ਸੀ ਤੇਰੀ ਮਸ਼ੂਕ ਮਰ ਗਈ। ਹਾਂ ਉਹ ਦੌਰ ਸੀ ਉਹਨਾਂ ਗਾਣਿਆਂ ਦਾ, ਉਸ ਦੌਰ ਦੇ ਵਿੱਚ ਮੇਰਾ ਗਾਣਾ ਉਹ ਕਾਫੀ ਚੱਲਿਆ। ਅੱਛਾ। ਔਰ ਉਹਨੇ ਪੂਰੀ ਟੇਪ ਕਾਫੀ ਹੁੰਗਾਰਾ ਉਹਨੂੰ ਮਿਲਿਆ ਟੇਪ, ਔਰ ਕੰਪਨੀ ਦਾ ਨਾਮ ਮਹਿਫਲ ਸੀ ਜਿਹੜੀ ਬਣੀ ਮਸ਼ੂਕ, ਉਸ ਮੇਰੀ ਕੈਸਟ ਜਿਹੜੀ ਉਹਦੇ ਵਿੱਚ ਰਿਲੀਜ਼ ਹੋਈ, ਔਰ ਉਹ ਇੰਨੀ ਚੱਲੀ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ, ਰਾਤੋਂ ਰਾਤ ਉਹਨੇ ਸਟਾਰ ਬਣਾ ਤਾ ਕਿ ਲਾਭ ਜੰਜੂਆ ਕੋਈ ਹੈ। ਅੱਛਾ, ਮੈਂ ਚਾਹੁੰਦਾ ਵੀ ਉਸ ਕੈਸਟ ਦੇ ਵਿੱਚੋਂ ਕੋਈ ਜਿਹੜਾ ਗੀਤ ਥੋੜ੍ਹਾ ਸਭ ਤੋਂ ਵੱਧ ਚੱਲਿਆ ਹੋਵੇ, ਜ਼ਰੂਰ ਚੱਲੇ ਸਾਰੇ ਨੇ। ਮੈਂ ਉਹਦੀਆਂ ਟਾਈਟਲ ਤੁਹਾਨੂੰ ਇੱਕ ਅੱਧੀ ਲਾਈਨ ਸੁਣਾ ਦਿੰਦਾ ਜੀ। ਆਪੇ ਸਭ ਸਿਖਾ ਕੇ ਪਿਆਰਾਂ ਦਾ ਦਿਲ ਤੋੜਨ ਲੱਗੀ ਯਾਰਾਂ ਦਾ, ਪਹਿਲਾਂ ਪਾਕ ਪਵਿੱਤਰ ਪਾਣੀ ਸੀ, ਪਹਿਲਾਂ ਪਾਕ ਪਵਿੱਤਰ ਪਾਣੀ ਸੀ, ਹੁਣ ਬਣ ਗਈ ਤੈ ਉਹ ਝੱਗਦੀ ਆ, ਜਿਹੜੀ ਬਣੀ ਮਸ਼ੂਕ ਸੀ ਚਾਵਾਂ ਨਾਲ ਉਹ ਬਦਲੀ ਲੱਗਦੀ ਆ, ਜਿਹੜੀ ਬਣੀ ਮਸ਼ੂਕ ਸੀ ਚਾਵਾਂ ਨਾਲ ਉਹ ਬਦਲੀ ਲੱਗਦੀ ਆ। ਫਿਰ ਬੋਲੀਵੁੱਡ, ਜਿਹੜੀ ਟਿਕਟ ਟੂ ਬੋਲੀਵੁੱਡ ਸੀ ਉਹ ਫਿਰ ਕਿਵੇਂ ਹੋਇਆ ਸਾਰਾ ਕੁਝ ਦੌਰ ਮੁੰਡਿਆਂ ਤੋਂ ਬਚ ਕੇ ਰਹੀ? ਪੰਜਾਬ ਦੇ ਵਿੱਚ ਇੱਦਾਂ ਸੀ ਕਿਉਂਕਿ ਇੱਕ ਤੋਂ ਇੱਕ ਫਿਰ ਮੇਰੀ ਕੈਸਟ ਆਉਂਦੀ ਗਈ ਜੀ, ਮਾਰਕੀਟ ਵਿੱਚ ਮਾਰਕੀਟ ਬਣ ਗਈ ਬਹੁਤ ਜ਼ਿਆਦਾ ਜੀ ਜੀ ਜੀ, ਔਰ ਕਾਫੀ ਕੈਸਟਾਂ ਮੇਰੀ ਚੱਲੀਆਂ, ਰਾਤੋਂ ਲੰਮੇ ਖੱਤ, ਗਾਨੀ ਯਾਰਾਂ ਦੀ ਜੀ, ਪਿਆਰ ਦੇ ਰੁੱਖੇ, ਦਿਲਾਂ ਵਾਲੀ ਚੋਰਨੀ, ਸਾਰੇ ਅੱਛੇ ਅੱਛੇ ਮਿਊਜ਼ਿਕ ਡਾਇਰੈਕਟਰ ਨਾਲ ਮੈਨੂੰ ਕੰਮ ਕਰਨ ਦਾ ਮੌਕਾ ਲੱਗਿਆ। ਕਿਆ? ਅਤੇ ਬਾਅਦ ਦੇ ਵਿੱਚ ਇੱਕ ਗਾਣਾ ਮੈਂ ਕੀਤਾ ਸੀ ਇੰਗਲੈਂਡ ਵਾਸਤੇ, ਇੱਕ ਪੰਜਾਬੀ ਐਮ ਸੀ ਕੰਪਨੀ ਇੰਗਲੈਂਡ, ਉਹਨਾਂ ਵਾਸਤੇ ਇੱਕ ਗਾਣਾ ਕੀਤਾ ਸੀਗਾ ਯਾਰਾਂ ਕੋਲੋਂ ਸਿੱਖ ਕੁੜੀਏ ਜੀ, ਕਿੰਝ ਕਰੀਦਾ ਇਸ ਸੱਜਣਾ ਨੂੰ ਪਿਆਰ, ਇੰਗਲਿਸ਼ ਪੰਜਾਬੀ ਮਿਕਸ ਜਾ ਬੋਲ ਰਿਹਾ ਉਹਨਾਂ ਦਾ, ਪੰਜਾਬੀ ਇੰਨੀ ਪੂਰੀ ਪਿਓਰ ਨਹੀਂ ਬੋਲਦੇ, ਐਕਸੈਂਟ ਹੋ ਰਿਹਾ ਉਹਨਾਂ ਦਾ, ਉਹਨਾਂ ਦਾ। ਤੇ ਉਹਨਾਂ ਨੇ ਆ ਕੇ ਕਹਿੰਦੇ ਵੀ ਭੱਜ ਸਾਡੇ ਲਈ ਨਾ ਇੱਕ ਗਾਣਾ ਹੋਰ ਕਰ ਦਿਓ, ਬਹੁਤ ਰਿਕਾਰਡ ਸਾਡਾ ਚੰਗਾ ਚੱਲਿਆ ਹੈਗਾ, ਉਹ ਇੱਦਾਂ ਕਰਕੇ ਉਹਨਾਂ ਨੇ ਮੈਨੂੰ ਕਿਹਾ ਕਿ ਗੀਤ ਹੋਰ ਕਰ ਦਿਓ। ਹਾਂਜੀ। ਅਤੇ ਮੈਂ ਉਹਨਾਂ ਦਾ ਫਿਰ ਇੱਕ ਗੀਤ ਹੋਰ ਕੀਤਾ ਜਿਹੜਾ ਗਾਣਾ ਸੀ ਨਹੀਂ ਤੂੰ ਹੁਣੇ ਹੁਣੇ ਹੋਈ ਮੁਟਿਆਰ, ਮੁੰਡਿਆਂ ਤੋਂ ਬਚ ਕੇ ਰਹੀ। ਉਹ ਫ੍ਰੀ 'ਚ ਕੀਤਾ ਸੀ ਗੀਤ? ਉਹ ਫ੍ਰੀ 'ਚ ਇੱਦਾਂ ਸੀ ਕਿ ਮੈਂ ਕਹੂੰਗਾ ਕਿ ਜਦੋਂ ਮੈਨੂੰ ਉਹਨਾਂ ਨੇ ਵੋਕਲ ਮੇਰੀ ਰਿਕਾਰਡ ਕੀਤੀ ਸੀ ਇੰਦਰਲੋਕ ਸਟੂਡੀਓ ਲੁਧਿਆਣੇ, ਹਾਂਜੀ, ਸਿਰਫ 10,000 ਰੁਪਏ ਦਿੱਤਾ ਸੀ। ਅੱਛਾ। ਉਸ ਟਾਈਮ? ਅੱਛਾ ਜੀ। ਰਿਕਾਰਡ ਕਰਕੇ ਲੈ ਗਏ ਤਾਂ 3 ਸਾਲ ਬਾਅਦ ਮੈਨੂੰ ਉਹਨਾਂ ਦਾ ਫੋਨ ਆਇਆ ਇੰਗਲੈਂਡ ਤੋਂ ਕਿ ਭਾਜੀ ਉਹ ਗਾਣਾ ਸੀਗਾ ਅਸੀਂ ਰਿਲੀਜ਼ ਕਰਨਾ ਚਾਹੁੰਦੇ ਹਾਂ ਵੀ ਤੁਸੀਂ ਸਾਈਨ ਨਹੀਂ ਸੀ ਕੀਤੇ ਪੇਪਰ 'ਤੇ। ਅੱਛਾ। ਸੋ ਸਾਈਨ ਕਰ ਦਿਓ ਅਸੀਂ ਉਹ ਗਾਣਾ ਰਿਲੀਜ਼ ਕਰ ਦਈਏ। ਹਾਂਜੀ। ਵੀ ਅਸੀਂ ਤੁਹਾਨੂੰ 1,00,000 ਰੁਪਏ ਭੇਜਣ ਲੱਗੇ ਹਾਂ। ਪਰ ਮੇਰੇ ਇਸ ਗੀਤ ਲਈ ਮੈਂ ਕਹੂੰਗਾ ਕਿ ਮਾਲਕ ਨੇ ਇਹੋ ਜਿਹਾ ਡਮਰੂ ਵਜਾਇਆ ਕਿਉਂਕਿ ਪੂਰੀ ਦੁਨੀਆ ਦੇ ਵਿੱਚ ਗਲੋਬ 'ਤੇ ਚੱਲਣ ਵਾਲਾ ਪਹਿਲਾ ਸੌਂਗ ਹੈ ਅੱਜ ਤੱਕ ਦਾ ਵਿਸ਼ਵ ਰਿਕਾਰਡ ਬਣਾਇਆ ਜੀ ਨੇ ਜਿਹੜਾ ਕੋਈ ਤੋੜ ਨਹੀਂ ਸਕਿਆ, ਨਾ ਮੇਰਾ ਖਿਆਲ ਹੈ ਟੁੱਟ ਸਕਦਾ। ਜਿਹਦੀ ਘੱਟੋ ਘੱਟ ਅਰਬਾਂ ਦੀ ਤਾਂ ਰੋਇਲਟੀ ਸੀ, ਅਰਬਾਂ ਰੁਪਈਆਂ ਦੀ ਰੋਇਲਟੀ ਸੀ ਇਸ ਗਾਣੇ ਦੀ, ਇੰਨਾ ਵਿਕਿਆ ਇਹ, ਉਹ ਰੋਇਲਟੀ ਮੇਰੀ ਜਿਹੜੀ ਬਣਦੀ ਸੀ ਉਹ ਸਾਰੀ ਕੰਪਨੀਆਂ ਖਾ ਗਈਆਂ। ਅੱਛਾ। ਉਹਨਾਂ ਨੇ ਮੈਨੂੰ ਨਹੀਂ ਦਿੱਤਾ ਕੁਛ ਵੀ। ਤੁਸੀਂ ਉਹ ਐਗਰੀਮੈਂਟ ਸਾਈਨ ਕੀਤਾ ਹੋਣਾ ਫਿਰ? ਉਹ ਸਾਈਨ ਕੀਤਾ ਹੋਇਆ ਸੀ ਪਰ ਇਹ ਨਹੀਂ ਸੀ ਕੀਤਾ ਵੀ ਮੇਰੀ ਰੋਇਲਟੀ ਵੀ ਖਾ ਜਾਓ। ਅੱਛਾ। ਉਹਨਾਂ ਦਾ ਇੱਥੇ ਤੱਕ ਵੀ ਸੀਗਾ ਵੀ ਮੇਰਾ ਇੰਗਲੈਂਡ ਦਾ ਵੀਜ਼ਾ ਨਹੀਂ ਸੀ ਲੱਗਣ ਦਿੰਦੇ ਉਹ। ਅੱਛਾ। ਮੈਨੂੰ ਸਾਰੀ ਦੁਨੀਆ ਦੇ ਵੀਜ਼ੇ ਮੇਰੇ ਕੋਲ ਸੀਗੇ ਪਰ ਉਹ ਕੰਪਨੀ ਚਾਹੁੰਦੀ ਸੀ ਵੀ ਇੰਗਲੈਂਡ ਨਾ ਆਵੇ ਬੰਦਾ। ਅੱਛਾ। ਪਰ ਮੈਂ ਫਿਰ ਵੀ ਧੰਨਵਾਦੀ ਹਾਂ ਇੱਕ ਕੰਪਨੀ ਦੇ, E3 UK ਕੰਪਨੀ ਦੇ, ਜਿਹਨਾਂ ਨੇ ਮੇਰਾ ਵੀਜ਼ਾ ਲਗਵਾਇਆ। ਅੱਛਾ ਅੱਛਾ ਅੱਛਾ। ਔਰ ਮੈਂ ਉੱਥੇ ਪਹੁੰਚਿਆ ਤੇ ਉਹ 2 ਲਾਈਨਾਂ ਪਲੀਜ਼ ਜ਼ਰੂਰ ਸੁਣਾਓ ਜੀ ਆਪਣੇ ਦਰਸ਼ਕਾਂ ਨੂੰ। ਨੀ ਮੀਆਂ ਤੂੰ ਕੁਝ ਚੀਰ ਪਾ ਕੇ ਰੱਖ ਲੈ, ਪੱਲੇ ਵਿੱਚ ਮੁੱਖੜਾ ਲੁਕਾ ਕੇ ਰੱਖ ਲੈ, ਇਹ ਗਾਣਾ ਜਦੋਂ ਬੋਲੀਵੁੱਡ ਵਿੱਚ ਆਇਆ ਜੀ ਤਾਂ ਫਿਰ ਮੈਨੂੰ ਜੈਕੀ ਸ਼ਰਾਫ ਨਾਲ ਮੇਰੀ ਗੱਲ ਹੋਈ। ਅੱਛਾ। ਕਿਉਂਕਿ ਜੈਕੀ ਸ਼ਰਾਫ ਨੇ ਜਿਹੜਾ ਪ੍ਰੋਮੋ ਕੱਟਿਆ ਸੀ, ਪ੍ਰੋਮੋ ਦੇ ਥੱਲੇ ਉਹਨਾਂ ਨੇ ਲਿਖਤਾ ਪੰਜਾਬੀ MC। ਅੱਛਾ। ਤੇ ਮੈਨੂੰ ਇਸ ਗੱਲ 'ਤੇ ਇਤਰਾਜ਼ ਸੀਗਾ, ਮੈਂ ਕਿਹਾ ਮੇਰਾ ਗਾਇਆ ਗਾਣਾ ਫਿਲਮ 'ਚ ਵੀ ਪਾਤਾ ਤਾਂ ਵੀ ਪੰਜਾਬੀ MC ਉਹ ਲਿਖਿਆ ਹਲੇ ਵੀ ਸਭ ਜਗ੍ਹਾ, ਕਿਉਂਕਿ ਜਿਹੜੀ CD ਬਣੀ ਸੀ ਅੱਜ ਤੱਕ ਸਿੰਗਲ CD ਸਿੰਗਲ ਸੌਂਗ ਦੀ CD ਅੱਜ ਤੱਕ ਕਦੇ ਨਹੀਂ ਬਣੀ। ਅੱਛਾ। ਇਹ CD ਜਿੰਨੀ ਵੀ ਬਾਹਰ ਵਿਕੀ ਉਹ ਸਿੰਗਲ CD ਸੀ। ਅੱਛਾ ਜੀ। ਉਹਦੇ ਵਿੱਚ ਇੱਕੋ ਹੀ ਸੌਂਗ ਸੀਗਾ। ਅੱਛਾ। ਇੱਕੋ ਹੀ ਸੌਂਗ ਵਿਕਦਾ ਸੀ ਦੁਕਾਨ 'ਤੇ ਜੀ, ਪ੍ਰਿੰਟ ਹੋਇਆ ਜੀ, ਜਿਹਦੇ ਵਿੱਚ ਜਿਹੜਾ ਪੰਜਾਬੀ MC ਮਿਊਜ਼ਿਕ ਡਾਇਰੈਕਟਰ ਸੀ ਉਹ ਐਂਗਲੀ ਜੀ ਕਰਕੇ ਬੈਠਾ ਸੀ ਉੱਤੇ। ਅੱਛਾ। ਨੌ ਥੱਲੇ ਲਿਖਿਆ ਸੀ ਪੰਜਾਬੀ MC, ਲੋਕਾਂ ਨੂੰ ਲੱਗਦਾ ਸੀ ਵੀ ਇਹੀ ਬੰਦਾ ਕਲਾਕਾਰ। ਉਹਦੇ ਪਿੱਛੇ ਬਰੀਕ ਜਿਹਾ ਉਹਨਾਂ ਨੇ ਲਿਖਿਆ ਹੋਇਆ ਸੀਗਾ ਲਿਰਿਕਸ 'ਤੇ ਸਿੰਗਰ ਲਾਭ ਜੰਜੂਆ। ਅੱਛਾ।
ਪਰ ਇਹ ਗਾਣਾ ਲਿਖਿਆ ਚੰਨੀ ਖੰਨੇ ਵਾਲੇ ਦਾ, ਮੈਂ ਦੱਸ ਦੇਵਾਂ। ਅੱਛਾ ਜੀ। ਮੇਰਾ ਬਹੁਤ ਅੱਛਾ ਦੋਸਤ ਆ ਖੰਨੇ ਦਾ ਜੀ, ਉਹਨਾਂ ਦਾ ਲਿਖਿਆ ਸੀ, ਮੈਂ ਗਾਇਆ ਸੀ ਜੀ। ਉਸ ਤੋਂ ਬਾਅਦ ਫਿਰ ਤੁਸੀਂ ਤਾਂ ਵੈਸੇ ਪੰਜਾਬ ਰਹਿੰਦੇ ਸੀ, ਇੱਥੇ ਸ਼ੋਅ ਸ਼ੂ ਤੁਹਾਡੇ ਚੱਲਦੇ ਸੀ ਸਾਰੇ, ਫਿਰ ਬੰਬੇ ਜਾਣ ਦਾ ਸਿਲਸਿਲਾ ਫਿਰ ਉਹ ਕਿਵੇਂ ਬਣਿਆ ਸਾਰਾ ਕੁਝ? ਉੱਥੇ ਜਾ ਕੇ 6 ਮਹੀਨੇ ਦਾ ਮੈਂ ਸਟਰਗਲ ਮੈਨੂੰ ਕਰਨੀ ਪਈ ਜਾ ਕੇ। ਅੱਛਾ। ਕਾਰਨ ਇਹ ਸੀਗਾ ਕਿਉਂਕਿ ਗਾਣਾ ਚੱਲ ਚੁੱਕਿਆ ਸੀ, ਕਿਸੇ ਨੂੰ ਪਤਾ ਨਹੀਂ ਸੀ, ਪਹਿਲਾਂ ਮੈਨੂੰ ਉਹ ਲੱਭਦੇ ਸੀ, ਫਿਰ ਮੈਨੂੰ ਸਾਰੇ ਲੋਕਾਂ ਨੂੰ ਦੱਸਣਾ ਪਿਆ ਕਿ ਮੈਂ ਉਹ ਬੰਦਾ ਜਿਹਨੇ ਆਹ ਗਾਣਾ ਗਾਇਆ। ਸੋ ਫਿਰ ਮੈਨੂੰ ਪਹਿਲਾ ਫੋਨ ਜਿਹੜਾ ਸੀ ਉਹ ਮਿਊਜ਼ਿਕ ਡਾਇਰੈਕਟਰ ਪ੍ਰੀਤਮ ਦਾ ਆਇਆ। ਅੱਛਾ। ਉਹ ਕਹਿੰਦਾ ਵੀ ਇੱਕ ਗਾਣਾ ਅਸੀਂ ਤੁਹਾਡਾ ਕਰਨਾ ਚਾਹੁੰਦੇ ਹਾਂ, ਵੀ ਤੁਸੀਂ ਕਿੱਥੇ ਹੋ, ਇੰਗਲੈਂਡ ਜਾਂ ਇੰਡੀਆ? ਮੈਂ ਕਿਹਾ ਮੈਂ ਇੰਡੀਆ। ਉਸ ਟਾਈਮ ਮੈਂ ਪੰਜਾਬ ਆਇਆ ਸੀਗਾ, ਫਿਰ ਉਹਨਾਂ ਨੇ ਮੈਨੂੰ ਬਕਾਇਦਾ ਬੁਲਾਇਆ, ਔਰ ਅਕਸ਼ੇ ਕੁਮਾਰ ਦੀ ਗਰਮ ਮਸਾਲਾ ਫਿਲਮ ਦੇ ਵਿੱਚ ਉਹ ਗਾਣਾ ਮੇਰਾ ਉਹਨਾਂ ਨੇ ਗਵਾਇਆ। ਅੱਛਾ। ਚੋਰੀ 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 ਦਿਲ ਲੈ ਗਈ, ਹਾਏ ਰੱਬਾ ਲੈ ਗਈ। ਸੋ ਉਸ ਤੋਂ ਬਾਅਦ ਫਿਰ ਉਹਨਾਂ ਨੇ ਮੇਰਾ ਹੋਰ ਇੱਕ ਗਾਣਾ ਕਰਿਆ। ਅੱਛਾ। ਉਹ ਵੀ ਕਾਫੀ ਪਸੰਦ ਕੀਤਾ ਗਿਆ, ਪਾਪੇ ਪਿਆਰ ਕਰਕੇ ਪਛਤਾਇਆ। ਹਾਂਜੀ ਹਾਂਜੀ ਹਾਂਜੀ। ਤੇ ਯਾਰਾ ਢੋਲ ਵਜਾ ਕੇ, ਲੁੱਟ ਗਿਆ ਸਰਦਾਰ, ਡਾਂਸ ਪੇ ਚਾਂਸ ਮਾਰ ਲੇ, ਏਦਾਂ ਅੱਗੇ ਅੱਗੇ ਪਾਰਟਨਰ ਚ ਵੀ ਆਇਆ ਸੀ ਗਾਣਾ, ਪਾਰਟਨਰ ਚ ਆਇਆ, ਸੋਹਣੇ ਦੇ ਨਖਰੇ ਸੋਹਣੇ ਲੱਗਦੇ, ਅਕਸ਼ੇ ਕੁਮਾਰ ਦਾ ਜੀ ਕਰਦਾ ਵੀ ਜੀ ਕਰਦਾ, ਇਹ ਸਾਰੇ ਗਾਣੇ ਫਿਰ ਅੱਗੇ ਅੱਗੇ ਸਾਰੇ ਅਲੱਗ ਅਲੱਗ ਮਿਊਜ਼ਿਕ ਡਾਇਰੈਕਟਰਾਂ ਦੇ ਗਾਣੇ ਨੇ। ਅੱਛਾ। ਤੇ ਹੁਣ ਤੱਕ ਮੈਂ 136 ਗਾਣੇ ਪੰਜਾਬੀ ਹਿੰਦੀ ਗਾ ਚੁੱਕਿਆ। ਹੀਲਾਂ ਤੇ ਚੱਲਦੀ ਟੁਕ ਟੁਕ ਤੂੰ ਕਰਦੀ, ਮੇਕਅਪ ਤੂੰ ਕਰਦੀ ਆ, ਅੰਗਰੇਜ਼ੀ ਪੜ੍ਹਦੀ ਗਿੱਟ ਪਿੱਟ ਤੂੰ ਕਰਦੀ, ਜਿਵੇਂ ਕੁਈਨ ਸਾਡੀ ਵਿਕਟੋਰੀਆ। ਇੱਕ ਮੈਂ ਗੱਲ ਦੱਸਣੀ ਚਾਹੂੰਗਾ ਕਿ ਆਮ ਲੋਕ ਕਈ ਬੰਦੇ ਗੁੰਮਰਾਹ ਹੋ ਜਾਂਦੇ ਆ ਗੱਲਾਂ ਸੁਣ ਸੁਣ ਕੇ, ਕੋਈ ਬੰਬਿਓਂ ਆਵੇ ਉਹ ਅਗਲਾ ਆ ਕੇ ਕਈ ਇੱਦਾਂ ਦੀਆਂ ਗੱਲਾਂ ਕਰਦੇ, ਮੈਂ ਸੁਣੇ ਗਏ ਨੇ ਬਹੁਤ ਸਾਰੇ, ਮੈਂ ਵੀ ਸੁਣੀਆਂ ਗੱਲਾਂ ਕਰਦੇ ਆ, ਕਹਿੰਦੇ ਨੇ ਵੀ ਲੈ ਉੱਥੇ ਮੈਂ ਗਿਆ ਬੰਬੇ, ਉੱਥੇ ਤਾਂ ਐਂ ਤੁਰੇ ਫਿਰਨ ਜੀ ਸਾਰੇ ਕਲਾਕਾਰ, ਕੋਈ ਭਿੰਡੀ ਤੁਰੀ ਖਰੀਦਦਾ ਫਿਰੇ, ਕੋਈ ਆਲੂ ਖਰੀਦਦਾ ਫਿਰੇ, ਭਾਅ ਜੀ ਧਰਮਿੰਦਰ ਹੋਣੀ ਉੱਥੇ ਖੜ੍ਹੇ ਮੈਨੂੰ ਮਿਲੇ ਬਹੁਤ ਪਿਆਰ ਨਾਲ, ਕਹਿੰਦੇ ਪੰਜਾਬ ਤੋਂ ਆਏ ਹਾਂ, ਕਮਾਲ ਕਰਤੀ ਯਾਰ, ਜੇ ਕਿਰਾਇਆ ਕਿਰਾਏ ਨਹੀਂ ਹੈਗਾ ਅਸੀਂ ਦੇ ਦਿੰਦੇ ਹਾਂ ਕਿਰਾਇਆ ਤੈਨੂੰ, ਭਾਅ ਜੀ ਤੈਨੂੰ ਰੇਲ 'ਚ ਲੈ ਆਉਂਦੇ ਹਾਂ ਸਾਡੇ ਕੋਲ, ਉਹ ਬਿਲਕੁਲ ਝੂਠ ਆ। ਅੱਛਾ ਜੀ। ਉਹ ਐਵੇਂ ਗੱਲਾਂ ਉਹਨਾਂ ਨੇ ਬਣਾਈਆਂ ਹੋਈਆਂ ਨੇ। ਧਰਮਿੰਦਰ ਭਾਅ ਜੀ ਬਹੁਤ ਅੱਛੇ ਇਨਸਾਨ ਨੇ, ਬਹੁਤ ਗੁੱਡ ਬੰਦੇ ਨੇ, ਬਹੁਤ ਪਿਆਰ ਕਰਦੇ ਆ। ਸੋ ਇਹ ਇੱਕ ਸੱਚਾਈ ਹੈ, ਪਰ ਉੱਥੇ ਕਲਾਕਾਰ ਜਿਵੇਂ ਇਹ ਕਹਿੰਦੇ ਨੇ ਵੀ ਉਈਓ ਤੁਰੇ ਫਿਰਦੇ ਨੇ, ਉਈਓ ਕੋਈ ਨਹੀਂ ਤੁਰਿਆ ਨਹੀਂ ਫਿਰਦਾ। ਅੱਛਾ ਅੱਛਾ ਅੱਛਾ। ਇਹ ਇੱਕ ਗਲਤ ਗੱਲ ਆ, ਜਿਹੜਾ ਬੰਬੇ ਵਧਾਉਂਦਾ ਕਿ ਉਹੀ ਕਹਿੰਦਾ ਆਪਣੀ ਹਵਾ ਬਣਾਉਣ ਲਈ, ਕੋਈ ਨਹੀਂ ਮਿਲਦਾ ਉੱਥੇ ਕਿਸੇ ਨੂੰ ਬਿਨਾਂ ਟਾਈਮ ਤੋਂ, ਕਿਸੇ ਨੂੰ ਕੋਈ ਕਿਸੇ ਕੋਲ ਇੰਡਸਟਰੀ ਦੇ ਵਿੱਚ ਟਾਈਮ ਨਹੀਂ ਗਾ, ਸਾਰੇ ਆਪਣੇ ਆਪਣੇ ਉਹਦੇ ਵਿੱਚ ਰੁੱਝੇ ਕੰਮਾਂ ਕਾਰਾਂ 'ਚ ਸਾਰੇ ਸਾਰੇ ਲੱਗੇ ਰੁੱਝੇ ਨੇ। ਹਾਂਜੀ ਹਾਂਜੀ। ਪਰ ਮੈਂ ਦੱਸ ਦੇਵਾਂ ਕਿ ਮੇਰੀਆਂ 2 ਫਿਲਮਾਂ ਉਸ ਟਾਈਮ ਆਈਆਂ ਸੀਗੀਆਂ, ਜੱਟ ਤੇ ਜਵਾਨ ਅਤੇ ਅਧੂਰੀਆਂ ਆਸਾਂ। ਅਸੀਂ ਉਹ ਫਿਲਮਾਂ ਜਦ ਬਣਾਈਆਂ ਸੀ ਜਦੋਂ ਕੋਈ ਵੀ ਕਲਾਕਾਰ ਜਿਹੜੇ ਸਿੰਗਰ ਅੱਜ ਦੇ ਫਿਲਮਾਂ 'ਚ ਆਏ ਹੋਏ ਨੇ, ਫਿਲਮਾਂ 'ਚ ਆਏ ਨੇ, ਐਕਟਰ ਬਣ ਗਏ ਨੇ, ਔਰ ਕਹਿੰਦੇ ਨੇ ਵੀ ਲੈ ਲਾਭ ਜੰਜੂਆ ਵੀ ਲੱਗਿਆ ਫਿਲਮ ਕਰਨ। ਪਰ ਇਹ ਗੱਲ ਮੈਂ ਦੱਸ ਦੇਵਾਂ ਦਾਅਵੇ ਦੇ ਨਾਲ ਕਿ ਉਸ ਟਾਈਮ ਉਹਨਾਂ ਦੀ ਕੋਈ ਵੀਡੀਓ ਵੀ ਨਹੀਂ ਸੀ ਬਣੀ, ਔਰ ਵੀਡੀਓ ਬਣਾਉਣ ਤੋਂ ਵੀ ਕਤਰਾਉਂਦੇ ਹੁੰਦੇ ਸੀਗੇ ਵੀ ਅੱਛਾ ਵੀਡੀਓ ਬਣਾਉਣਾ ਪਊਗਾ ਯਾਰ, ਗਾਣੇ ਦਾ ਇੱਦਾਂ ਹੀ ਠੀਕ ਆ ਯਾਰ, ਐਂ ਚਲਾ ਦਿਓ। ਕਹਿੰਦੇ ਨਹੀਂ, ਉਸ ਟਾਈਮ ਵੀਡੀਓ ਬਣਾਉਣ ਤੋਂ ਵੀ ਕਤਰਾਉਂਦੇ ਸੀ। ਹੁਣ ਅਸੀਂ ਇਹ ਲੰਡਨ ਦੀ ਹੀਰ ਜਿਹੜੀ ਇਹਦੇ 'ਤੇ ਕਾਫੀ ਬਾਲੀ ਸਾਹਿਬ ਨੇ ਜ਼ੋਰ ਲਾਇਆ, ਬੜੀ ਅੱਛੀ ਫਿਲਮ ਬਣ ਰਹੀ ਹੈ। ਰਵਿੰਦਰ ਰੰਗੂਵਾਲ ਦੀ ਫਿਲਮ ਅਸੀਂ ਬਣਾ ਰਹੇ ਹਾਂ, ਕੁੜੀ 420, ਉਹਦੇ ਵਿੱਚ ਵੀ ਮੈਂ ਮੇਨ ਕਿਰਦਾਰ ਨਿਭਾ ਰਿਹਾ ਕਿਉਂਕਿ ਕਾਮੇਡੀ ਮੂਵੀ ਆ ਉਹ। ਅੱਛਾ ਜੀ। ਔਰ ਤਸਕਰ ਮੂਵੀ ਬਣ ਰਹੀ ਹੈ ਬੱਬੀ ਬੈਣੀਵਾਲ ਜੀ ਦੀ, ਉਹਦੇ ਵਿੱਚ ਮੈਂ ਵਿਲਨ ਦਾ ਰੋਲ ਕਰ ਰਿਹਾ। ਅੱਛਾ। ਇੱਦਾਂ 4-5 ਫਿਲਮਾਂ ਮੇਰੇ ਕੋਲ ਇਸ ਟਾਈਮ ਵਧੀਆ ਜਿਹੜੀਆਂ ਅੱਛੀਆਂ ਨੇ। ਅੱਛਾ, ਮੈਂ ਸੁਣਿਆ ਜੀ ਤੁਸੀਂ ਹੁਣ ਹਿੰਦੀ ਫਿਲਮਾਂ ਦੇ ਵਿੱਚ ਵੀ ਆ ਰਹੇ ਹੋ। ਹਾਂਜੀ, ਹਿੰਦੀ ਫਿਲਮ ਇੱਕ ਪਿੱਛੇ ਸਾਡੀ ਅਸੀਂ ਬਣਾਈ ਆ, ਥੋੜ੍ਹੀ ਜਿਹੀ ਰਹਿੰਦੀ ਆ। ਅੱਛਾ। ਜਿਹੜੀ ਸਾਡੇ ਕੇਸਰ ਮਠਾੜੂ ਜੀ ਨੇ ਬਣਾਈ ਹੈ ਆਪਣੀ ਬੇਟੀ ਨੂੰ ਲੈ ਕੇ, ਕੰਚਨ ਨੂੰ। ਅੱਛਾ ਜੀ। ਮੇਰੇ ਨਾਲ ਮੈਂ ਉਹ 'ਚ ਮੇਨ ਕਿਰਦਾਰ ਕੀਤਾ, ਉਹ ਫਿਲਮ ਹੈਗੀ ਆ ਤੇਰਾ ਬੈਂਡ ਵਜੇਗਾ ਪੱਕਾ। ਅੱਛਾ। ਫਿਲਮ ਦੇ ਵਿੱਚ ਭਾਰਤੀ ਸਿੰਘ ਜਿਹੜੀ ਕਾਮੇਡੀਅਨ ਤੁਸੀਂ ਦੇਖਦੇ ਹੋ, ਉਹਨੇ ਮੇਰੀ ਵਾਈਫ ਦਾ ਰੋਲ ਕੀਤਾ। ਅੱਛਾ। ਔਰ ਇਸ ਤਰ੍ਹਾਂ ਹੀ ਜਿੱਦਾਂ ਬਾਲੀ ਸਾਹਿਬ ਦੀ ਫਿਲਮ ਵਿੱਚ ਮੈਂ ਕੁਛ ਗਾਣੇ ਲਿਖੇ ਨੇ, ਆਪ ਗਾਏ ਵੀ ਨੇ, 4 ਗਾਣੇ ਮੈਂ ਗਾਏ ਹੈ, ਉਹਨਾਂ ਵਿੱਚੋਂ ਲਿਖੇ ਵੀ ਮੈਂ, ਔਰ ਉਹਨਾਂ ਵਿੱਚੋਂ ਮੈਂ ਤੁਹਾਡੇ ਨਾਲ ਦੋਲਿਆਂ ਨਾਲ ਸਾਂਝੀਆਂ ਕਰੂੰਗਾ। ਜ਼ਰੂਰ ਜੀ। ਤੇਰੇ ਬਾਜੋਂ ਕੱਲੇ ਹੋ ਗਿਆਂ, ਦਰਦ ਜੁਦਾਈਆਂ ਮੇਰੀ ਪੀੜ ਵਧਾਉਂਦੀਆਂ ਨੇ, ਹਾਏ ਹਾਏ ਅੜੀਏ, ਹੁਣ ਤੇਰੀਆਂ ਯਾਦਾਂ ਆਉਂਦੀਆਂ ਨੇ, ਹਾਏ ਚੱਲੀਏ, ਹੁਣ ਤੇਰੀਆਂ ਯਾਦਾਂ ਆਉਂਦੀਆਂ ਨੇ। ਕਿਆ ਬਾਤ ਹੈ। ਅੱਛਾ ਸਰ, ਜਿਹੜੇ ਬੰਬੇ ਦੇ ਮਿਊਜ਼ਿਕ ਡਾਇਰੈਕਟਰ ਹੈਗੇ ਆ, ਉਹ ਲਾਭ ਜੰਜੂਏ ਨੂੰ ਕਿਸ ਤਰ੍ਹਾਂ ਦਾ ਸਿੰਗਰ ਮੰਨਦੇ ਨੇ, ਕਿਸ ਜੌਨਰ ਦਾ ਸਿੰਗਰ ਮੰਨਦੇ ਨੇ? ਮੈਂ ਹਰ ਚੀਜ਼ ਗਾ ਸਕਦਾ ਕਿਉਂਕਿ ਮੈਨੂੰ ਤਾਂ ਵਨ ਟੇਕ ਆਰਟਿਸਟ ਬਣਦੇ ਆ। ਅੱਛਾ। ਪਹਿਲੀ ਗੱਲ, ਦੂਜਾ ਮੈਨੂੰ ਮੰਨਦੇ ਆ ਕਿ ਲੱਕੀ ਸਿੰਗਰ ਹੈ ਇਹ।
ਇੰਡਸਟਰੀ ਵਾਸਤੇ ਜਿਹੜੀ ਫਿਲਮ ਗਾਇਆ ਫਿਲਮ ਨੇ ਹਿੱਟ ਹੋਣੀ ਆ। ਬਾਂਟੇ ਇੱਕ ਆਰਟਿਸਟ ਵੀ ਮੰਨਦੇ ਕਿਉਂਕਿ ਮੈਂ ਬਹੁਤ ਜਲਦੀ ਰਿਕਾਰਡਿੰਗ ਕਰਦਾ ਆਪਣੀ ਜੀ ਜੀ ਫੋਲੋ ਕਰਕੇ, ਨਹੀਂ ਤਾਂ ਕਈ ਕਲਾਕਾਰ ਕਹਿੰਦੇ ਜੀ ਮੈਨੂੰ ਗਾਣਾ ਦੇ ਦਿਓ ਜੀ ਮੈਂ ਜਾ ਕੇ ਤਿਆਰ ਕਰਕੇ ਘਰੇ ਤਿਆਰੀ ਕਰਕੇ ਲਿਆਊਂਗਾ ਜੀ, ਫਿਰ ਉਹ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ ਫਿਰ ਤੁਹਾਡੀ ਰਿਕਾਰਡਿੰਗ ਫਿਰ ਰੱਖਾਂਗੇ ਕਦੇ। ਅੱਛਾ, ਅਤੇ ਇਸ ਤਰ੍ਹਾਂ ਹੈਗਾ ਐਕਚੁਅਲੀ ਪਰਸਨਲੀ ਜਿਹੜਾ ਦੇਵ ਦੀ ਫਿਲਮ ਤੁਸੀਂ ਗਾਣਾ ਗਾਇਆ ਉਹ ਮੇਰਾ ਪਰਸਨਲ ਫੇਵਰੇਟ ਹੈਗਾ ਆ, ਮੈਂ ਚਾਹੁੰਦਾ ਵੀ ਤੁਸੀਂ ਦੋ ਲਾਈਨਾਂ ਉਹ ਵੀ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੀਆਂ ਕਰੋ ਜੀ। ਮਾਹੀ ਮੈਨੂੰ ਨਹੀਂ ਕਰਨਾ ਪਿਆਰ, ਨਹੀਂ ਕਰਨਾ ਪਿਆਰ, ਨਹੀਂ ਕਰਨਾ ਪਿਆਰ, ਕਿਆ ਬਾਤ ਹੈ, ਕਿਆ ਬਾਤ। ਸੋ ਸਰ ਅੱਜ ਕੱਲ੍ਹ ਹੁਣ ਅੱਗੇ ਨਵਾਂ ਕੀ ਆ ਰਿਹਾ ਜੀ ਆਪਣਾ? ਅੱਗੇ ਨਵਾਂ ਜੀ ਇੱਦਾਂ ਜਿੱਦਾਂ ਹੁਣ ਸਾਡੀਆਂ ਜੋ ਵੀ ਫਿਲਮਾਂ ਬਣ ਰਹੀਆਂ ਉਹਦੇ ਵਿੱਚ ਮੈਂ ਅੱਗੇ ਅੱਗੇ ਨਵੇਂ ਗਾਣੇ ਗਾ ਰਿਹਾ। ਜਿੱਦਾਂ ਹੁਣ ਇੱਕ ਸਾਡੀ ਰਨਿੰਗ ਸ਼ਾਦੀ .com ਫਿਲਮ ਆ ਰਹੀ ਆ, ਅਮਿਤ ਰਾਏ ਜੀ ਡਾਇਰੈਕਟਰ ਉਹਨਾਂ ਨੇ ਬਣਾਈ ਆ, ਉਹਦੇ ਵਿੱਚ ਬਹੁਤ ਵਧੀਆ ਉਹਨਾਂ ਦਾ ਸਬਜੈਕਟ ਹੈ ਜਿਹਨਾਂ ਨੇ ਵਿੱਕੀ ਡੋਨਰ ਫਿਲਮ ਬਣਾਈ ਸੀ, ਔਰ ਉਹਦੇ ਵਿੱਚ ਮੈਂ ਇੱਕ ਗਾਣਾ ਗਾ ਕੇ ਆਇਆ ਔਰ ਮੈਨੂੰ ਉਮੀਦ ਹੈ ਪੂਰੀ ਕਿ ਉਹ ਵੀ ਬਹੁਤ ਅੱਛਾ ਚੱਲੂਗਾ। ਸੋ ਤੁਸੀਂ ਸਾਡੇ ਨਾਲ ਜੁੜੇ, ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ। ਧੰਨਵਾਦ ਸੰਧੂ ਸਾਹਿਬ, ਸਟਾਰ ਪੰਜਾਬੀ ਪ੍ਰੋਗਰਾਮ ਦੇਖਣ ਵਾਲੇ ਸਾਰੇ ਹੀ ਦਰਸ਼ਕਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਥੈਂਕ ਯੂ ਸਰ, ਮਿਹਰਬਾਨੀ। ਸੋ ਦੋਸਤੋ ਅੱਜ ਸਟਾਰ ਪੰਜਾਬੀ ਪ੍ਰੋਗਰਾਮ ਵਿੱਚ ਸਾਡੇ ਨਾਲ ਜੁੜੇ ਸਨ ਬਾਲੀਵੁੱਡ ਫਿਲਮਾਂ ਦੇ ਵਿੱਚ ਪੰਜਾਬੀ ਗੀਤਾਂ ਨੂੰ ਗਾਉਣ ਵਾਲੇ ਲਾਭ ਜੰਜੂਆ ਜੀ। ਸੋ ਫਿਰ ਮਿਲਾਂਗੇ ਜੀ ਇੱਕ ਨਵੇਂ ਪ੍ਰੋਗਰਾਮ ਦੇ ਨਾਲ। ਧੰਨਵਾਦ। ਆਪਣੀ ਮਿੱਟੀ ਆਪਣੇ ਲੋਕ, ਤੁਸੀਂ ਵੇਖ ਰਹੇ ਹੋ ਰੰਗ ਪੰਜਾਬੀ।